ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਈ ਪੰਜਾਬ ਦੇ ਉੱਤੇ ਜਿਹੜਾ ਆਪਣਾ ਯੂਜ਼ਰ ਆਈ ਡੀ ਹੈ ਉਸਦਾ ਪਾਸਵਰਡ ਕਿਵੇਂ ਰੀਸੈਟ ਕੀਤਾ ਜਾ ਸਕਦਾ ਹੈ। ਲਾਸਟ ਵੀਡੀਓ 'ਚ ਆਪਾਂ ਦੇਖਿਆ ਸੀਗਾ ਆਪਾਂ ਜਿਹੜਾ ਆਪਣਾ ਈ ਪੰਜਾਬ ਦਾ ਆਈ ਡੀ ਹੈ ਉਹ ਕਿਵੇਂ ਗੈਟ ਕਰਦੇ ਹਾਂ, ਅਤੇ ਅੱਜ ਆਪਾਂ ਦੇਖਾਂਗੇ ਕਿ ਉਸ ਆਈ ਡੀ ਦਾ ਜਿਹੜਾ ਪਾਸਵਰਡ ਹੈ ਉਹ ਕਿਵੇਂ ਰੀਸੈਟ ਕੀਤਾ ਜਾ ਸਕਦਾ ਹੈ। ਆਓ ਦੋਸਤੋ ਸ਼ੁਰੂ ਕਰਦੇ ਹਾਂ। ਫਿਰ ਜਿਸ ਤਰ੍ਹਾਂ ਹੀ ਆਪਾਂ ਆਪਣੀ ਈ ਪੰਜਾਬ ਦੀ ਵੈਬਸਾਈਟ ਜਿਹੜੀ ਖੋਲ੍ਹਾਂਗੇ ਉਹਦੇ ਲੌਗਇਨ ਦੇ ਲਿੰਕ 'ਤੇ ਆਪਾਂ ਜਾਵਾਂਗੇ। ਲੌਗਇਨ ਦੇ ਲਿੰਕ ਵਿੱਚੋਂ ਹੁਣ ਅਸੀਂ ਸੈਕਿੰਡ ਲਿੰਕ ਜਿਹੜਾ ਆਪਣਾ ਹੈਗਾ ਸਟਾਫ ਲੌਗਇਨ ਦਾ ਉੱਥੇ ਜਾਵਾਂਗੇ। ਸਟਾਫ ਲੌਗਇਨ ਦੇ ਲਿੰਕ 'ਤੇ ਕਲਿੱਕ ਕਰਕੇ ਜਿੱਦਾਂ ਹੀ ਸਾਡੇ ਕੋਲ ਸਟਾਫ ਲੌਗਇਨ ਦਾ ਜਿਹੜਾ ਪੇਜ ਹੈ ਉਹ ਓਪਨ ਹੁੰਦਾ ਹੈ, ਅਸੀਂ ਇਸਦੇ ਫੋਰਗੈਟ ਪਾਸਵਰਡ ਦਾ ਜਿਹੜਾ ਇੱਥੇ ਨੀਚੇ ਲਿੰਕ ਦਿੱਤਾ ਗਿਆ ਹੈ ਇਸ ਲਿੰਕ ਦੇ ਉੱਤੇ ਕਲਿੱਕ ਕਰਾਂਗੇ। ਫੋਰਗੈਟ ਪਾਸਵਰਡ ਦੇ ਲਿੰਕ 'ਤੇ ਜਿਸ ਤਰ੍ਹਾਂ ਹੀ ਆਪਾਂ ਕਲਿੱਕ ਕਰਾਂਗੇ ਸਾਡੇ ਕੋਲ ਇੱਕ ਪੇਜ ਜਿਹੜਾ ਹੈ ਓਪਨ ਹੋਇਆ ਆਏਗਾ। ਇਸ ਪੇਜ ਦੇ ਵਿੱਚ ਅਸੀਂ ਆਪਣੀ ਜਿਹੜੀ ਕੀ ਹੈ ਇੰਪਲੋਈ ਆਈ ਡੀ ਉਹ ਭਰਾਂਗੇ, ਜਿਹੜੀ ਆਪਾਂ ਲਾਸਟ ਵੀਡੀਓ ਦੇ ਵਿੱਚ ਜਿਵੇਂ ਸਿੱਖੀ ਸੀ ਕਿਵੇਂ ਕੀਤੀ ਜਾਂਦੀ ਹੈ। ਆਪਣਾ ਈਮੇਲ ਆਈ ਡੀ ਜਿਹੜਾ ਸਾਡਾ ਅਫੀਸ਼ੀਅਲ ਈਮੇਲ ਆਈ ਡੀ ਹੈ ਜਾਂ ਫਿਰ ਆਪਣੀ ਪਰਸਨਲ ਈਮੇਲ ਆਈ ਡੀ ਜਿਹੜੀ ਵੀ ਹੈ ਉਹ ਅਸੀਂ ਇੱਥੇ ਭਰਾਂਗੇ, ਅਤੇ ਆਪਣਾ ਮੋਬਾਈਲ ਨੰਬਰ। ਇਹ ਤਿੰਨੇ ਚੀਜ਼ਾਂ ਜਿਹੜੀਆਂ ਹੈਗੀਆਂ ਆਪਾਂ ਅਸੀਂ ਇੱਥੇ ਜਿਹੜੀਆਂ ਆਪਣੀਆਂ ਨੇ ਭਰਾਂਗੇ, ਅਤੇ ਉਸ ਤੋਂ ਬਾਅਦ ਜਿਹੜਾ ਆਪਾਂ ਜਿਹੜਾ ਆਪਣਾ ਓ ਟੀ ਪੀ ਹੈ ਉਹ ਅਸੀਂ ਆਪਣੇ ਈਮੇਲ ਐਡਰੈਸ ਜਾਂ ਐਸ ਐਮ ਐਸ ਰਾਹੀਂ ਆਪਣੇ ਫੋਨ ਦੇ ਉੱਤੇ ਮੰਗਵਾ ਸਕਦੇ ਹਾਂ। ਅਤੇ ਆਓ ਫਿਰ ਆਪਾਂ ਦੇਖਦੇ ਹਾਂ ਆਪਣੀ ਡਿਟੇਲ ਭਰਦੇ ਹਾਂ। ਹੁਣ ਅਸੀਂ ਆਪਣੀ ਜਿਹੜੀ ਡਿਟੇਲ ਹੈ ਇੱਥੇ ਭਰ ਚੁੱਕੇ ਹਾਂ। ਅਸੀਂ ਹੁਣ ਸੈਂਡ ਐਸ ਐਮ ਐਸ ਦੇ ਬਟਨ 'ਤੇ ਕਲਿੱਕ ਕਰਾਂਗੇ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਐਸ ਐਮ ਐਸ ਹੈ ਜਾਂ ਓ ਟੀ ਪੀ ਹੈ ਉਹ ਸਾਡੇ ਫੋਨ ਦੇ ਉੱਤੇ ਆਏ। ਨਾ ਤੁਸੀਂ ਦੇਖ ਰਹੇ ਹੋ ਜਿਵੇਂ ਕਿ ਜਿਸ ਤਰ੍ਹਾਂ ਹੀ ਅਸੀਂ ਆਪਣੇ ਕਲਿੱਕ ਕੀਤਾ ਇਹ ਜਿਹੜਾ ਕਨਫਰਮੇਸ਼ਨ ਮੈਸੇਜ ਹੈ ਤਾਂ ਸਾਨੂੰ ਆ ਜਾਏਗਾ ਕਿ ਪਾਸਵਰਡ ਸੈਂਡ ਔਨ ਯੂਅਰ ਮੋਬਾਈਲ ਨੰਬਰ। ਹੁਣ ਜਿੱਦਾਂ ਹੀ ਸਾਨੂੰ ਇਹ ਜਿਹੜਾ ਐਸ ਐਮ ਐਸ ਹੈ ਜਾਂ ਓ ਟੀ ਪੀ ਹੈ ਇਹ ਸਾਡੇ ਫੋਨ ਦੇ ਉੱਤੇ ਜਿਹੜਾ ਰਜਿਸਟਰਡ ਫੋਨ ਨੰਬਰ ਹੈਗਾ ਸਾਡਾ, ਅਗਰ ਤਾਂ ਇਹ ਸਾਡਾ ਨੰਬਰ ਜਿਹੜਾ ਰਿਕਾਰਡ ਦੇ ਨਾਲ ਮੈਚ ਕਰੇਗਾ ਦੈਨ ਹੀ ਇਹ ਜਿਹੜਾ ਐਸ ਐਮ ਐਸ ਹੈ ਸਾਡੇ ਆਈ ਡੀ ਦੇ ਉੱਤੇ ਆਏਗਾ। ਸੋ ਹੁਣ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਨੂੰ ਐਸ ਐਮ ਐਸ ਜਿਹੜਾ ਸਾਡੇ ਫੋਨ ਦੇ ਉੱਤੇ ਆ ਚੁੱਕਾ ਹੈ। ਅਤੇ ਅਸੀਂ ਕੀ ਕਰਾਂਗੇ ਹੁਣ ਆਪਾਂ ਜਿਹੜਾ ਲੌਗਇਨ ਆਈ ਡੀ ਹੈ ਪੇਜ ਜਿਹੜਾ ਆਪਣਾ ਦੁਬਾਰਾ ਅਸੀਂ ਓਪਨ ਕਰਾਂਗੇ, ਉੱਥੇ ਹੀ ਆਪਾਂ ਅਸੀਂ ਆਪਣੀ ਆਈ ਡੀ ਔਰ ਜਿਹੜਾ ਸਾਨੂੰ ਹੁਣ ਨਵਾਂ ਪਾਸਵਰਡ ਹੈ ਜਾਂ ਵਨ ਟਾਈਮ ਪਾਸਵਰਡ ਹੈ ਆਇਆ ਹੈ ਇਹ ਭਰਾਂਗੇ, ਔਰ ਆਪਣੀ ਡੇਟ ਆਫ ਬਰਥ ਭਰ ਕੇ ਆਪਾਂ ਇੱਥੇ ਜਿਹੜਾ ਲੌਗਇਨ ਦੇ ਬਟਨ ਦੇ ਉੱਤੇ ਜਾਂ ਗੋ ਦੇ ਬਟਨ ਦੇ ਉੱਤੇ ਕਲਿੱਕ ਕਰਾਂਗੇ। ਜਿੱਦਾਂ ਹੀ ਹੁਣ ਅਸੀਂ ਆਪਣੇ ਗੋ ਦੇ ਬਟਨ 'ਤੇ ਕਲਿੱਕ ਕੀਤਾ ਇਹ ਸਾਨੂੰ ਜਿਹੜਾ ਹੈ ਇਹਨੇ ਲੌਗਇਨ ਕਰ ਦਿੱਤਾ ਹੈ ਸਾਡੇ ਪਰਸਨਲ ਅਕਾਊਂਟ ਦੇ ਵਿੱਚ। ਸੋ ਦੋਸਤੋ ਇਹ ਹੀ ਸੀ ਸਿੰਪਲ ਜਿਹੀ ਵੀਡੀਓ ਜਿਸ ਨਾਲ ਤੁਸੀਂ ਆਪਣਾ ਜਿਹੜਾ ਹੈ ਪਾਸਵਰਡ ਜਿਹੜਾ ਹੈ ਈ ਪੰਜਾਬ ਦੀ ਆਈ ਡੀ ਦਾ ਗੈਟ ਕਰ ਸਕਦੇ ਹੋ। ਆਈ ਹੋਪ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਥੈਂਕ ਯੂ।